सत श्री अकाल जी, मैं तुहाडा दिल रंधावा। तो उम्मीद है कि तुहानू साडे व्लॉग वधिया लगदे आ, ते तुहाडा स्वागत है अपने चैनल दे उत्ते। ते जे वधिया लगदे आ तां लाइक कमेंट शेयर करिओ। ते एक बुरी खबर यह है कि आपां अपना जिहड़ा सफर चल रहा सीगा अंडेमान निकोबार दा, वह आपां अध विचाले छड के जा रहे हैं, क्योंकि कुछ कर इहो जी घरे प्रॉब्लम पै गई है जिहदे नाल मैनूं जाणा जरूरी है। तो आप अपना जरा सफर अद्ध विचाले छड़ के जा रहे हैं। कोई गल नहीं, आप फिर दोबारा आवांगे। तो इस टाइम मैं हैगा एयरपोर्ट, तो अपनी टिकट हो चुकी है जो कि तुम देख सकते हो। ये अपनी टिकट आ, दो टिकट आ, तो जिदे विचों आप मतलब कि पहला जाना है आप चेन्नई, तो फिर आप जाना है इत्थे दिल्ली। तो ये अपने बोर्डिंग पास दो, बाकी आप वेट कर रहे हैं अपने जहाज़ का, क्योंकि जहाज साढ़ा 2 बजे लगना है। बाकी जिहड़ियां प्लेसां रह गई अपन वह आप दिखावांगे, तुहानू अपना वादा आ। तो आप फिर आवांगे अंडेमान निकोबार, तो तुहानू कैमल वे भी लैके जावांगे जे अपना बस चलिया। बाकी रब दे भरोसे है जो भी उहदे हत्थ विच है। बाकी अपना सफर जिहड़ा सीगा इत्थे तक ही सीगा, आपां तुहानू अगे लैके जावांगे। पर एक आप जो एयरपोर्ट दे एंट्री की, तो होर आप जितों आए थे अपने होटल तो वो भी आप व्लॉग शूट नहीं कर पाए, क्योंकि मैं एट ए टाइम तो जल्दी जल्दी अपनी टिकटा बुक करानी पी। इस करके फिर मैं थोड़ा जा ध्यान नहीं रहा कैमरे का अपना कैरी करने के नाल। तो हूँ आप एयरपोर्ट के अंदर आके तो फिर आप वीडियो शूट कर रहे हैं। तो तुम देख सकते हो पिछे बैक साइड से अपना एयरपोर्ट है सारा, ठीक है जी। तो बाकी आप मिलते हैं आके प्लेन के, जो कि अपना 2 बजे लगना है। तो जे उम्मीद है कि तुम साढ़े चैनल में प्यार दोगे, ठीक है जी। तो मिलते हैं आप जाके प्लेन के। हूँ आप बोर्डिंग पास ले लिया, तो हूँ आप जा रहे हैं सिक्योरिटी चैकिंग वास्ते। तो सफाई तुम देख सकते हो, बहुत साफ सुथरा एयरपोर्ट है, तो वधिया एयरपोर्ट है। हाले यह पुराना एयरपोर्ट है, तो हूँ नया इंटरनेशनल एयरपोर्ट भी बन रहा परली साइड वीर सवेकर के नाम तो। इत्थे हूँ आप पहला अपना आइडेंटिटी प्रूफ चैक करा के फिर आप जावांगे अपना जिहड़ा या सिक्योरिटी चैक समान जो हुंदा या लैगेज आप जमा कराता है, जिहड़ा परसनल कैरी बैग आ, तो वह आप चैक करवाना अपना। तो फिर वह चैक करवा के तो आप एग्जिट होवांगे इत्थों। तो तुसीं देख सकते हो मेरे अगे दो एक जोड़ा खड़ा आ फॉरनर का, तो ये मेरा बोर्डिंग पास ही देख सकते हो। तो एक ना मतलब कि बहुत वधिया लग्या कि इत्थे कि रूल रेगुलेशन नूं बहुत ज़्यादा फॉलो करते इत्थे दे लोग, जिहड़े रहने वाले अंडेमान निकोबार दे बहुत ज़्यादा रूल रेगुलेशन नूं बहुत ज़्यादा फॉलो करते, चाहे वह ट्रैफिक का हो चाहे किसी भी चीज़ का हो। हूँ अपने आ चुके हैं असं अंदर, अपना आई डी चैक करा ली इतने, तो हूँ अपना सिर्फ अपना रह गया समान चैक होना है सिर्फ। तो हूँ समान चैक करा के आप अंदर आ गए हैं, तो मेरे वीरों हूँ बैठे हुए असं अपनी चेयर पर, तो थोड़ी देर बाद अपनी फ्लैट है। फ्लैट भी टाइम बस थोड़ा ही रह गया है मेरे वीरों, तो हूँ आप फ्लैट से जाके सीधा मिलेंगे। तो आप हूँ पहुँच चुके हैं जहाज अंदर, ठीक है जी। ये देख सकते हो अपनी सीट बारी वाली साइड नहीं हैगी, जो कि आते आप बारी वाली सीट से। इंडिगो, ठीक है जी। ये व्लॉग काली काली दे विच बन रहा है, पर मतलब टाइम घट होने के कारण, ठीक है जी। लो जी वीरो, जहाज हूँ पूरी उड्डन की तैयारी है, तो हूँ तुम
ਲਓ ਜੀ ਵੀਰੋ, ਆਪਾਂ ਹੁਣ ਪਹੁੰਚ ਚੁੱਕੇ ਹਾਂ ਚੇਨਈ। ਤਾਂ ਚੇਨਈ ਦਾ ਬਾਹਰ ਦਾ ਵਿਊ ਤੁਸੀਂ ਦੇਖ ਸਕਦੇ ਹੋ ਏਅਰਪੋਰਟ ਦਾ, ਅਤੇ ਬਹੁਤ ਜ਼ਿਆਦਾ ਸੋਹਣਾ ਆ। ਅਤੇ ਇੱਥੇ ਤਕਰੀਬਨ ਆਪਣਾ 2 ਤੋਂ 3 ਘੰਟੇ ਦਾ ਸਟੇ ਹੈਗਾ ਆ। ਅਤੇ ਭੁੱਖ ਬਹੁਤ ਲੱਗੀ ਹੈ ਮੇਰੇ ਵੀਰੋ, ਉੱਥੇ ਪਹਿਲਾਂ ਤਾਂ ਖਾਵਾਂ ਪੀਵਾਂਗੇ ਕੁਝ, ਫਿਰ ਉਸ ਤੋਂ ਬਾਅਦ ਗੱਲਾਂ ਬਾਤਾਂ ਕਰਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਵਿਊ ਬਹੁਤ ਸੋਹਣਾ ਆ, ਅਤੇ ਸਾਫ਼ ਸਫਾਈ ਵੀ ਦੇਖ ਸਕਦੇ ਹੋ ਬਹੁਤ ਸੋਹਣੀ। ਅਤੇ ਬਾਕੀ ਆਪਾਂ ਤੁਹਾਨੂੰ ਘੁਮਾਵਾਂਗੇ ਚੇਨਈ ਦਾ ਏਅਰਪੋਰਟ ਵੀ, ਅਤੇ ਦਿਖਾਵਾਂਗੇ ਡੋਮੈਸਟਿਕ ਏਅਰਪੋਰਟ। ਅਤੇ ਇੰਟਰਨੈਸ਼ਨਲ ਏਅਰਪੋਰਟ ਥੋੜ੍ਹਾ ਇਸ ਤੋਂ ਦੂਰ ਹੈ, ਉੱਥੇ ਆਪਾਂ ਜਾ ਨਹੀਂ ਪਾਵਾਂਗੇ, ਅਤੇ ਆਪਾਂ ਡੋਮੈਸਟਿਕ ਏਅਰਪੋਰਟ ਹੀ ਘੁੰਮਾਵਾਂਗੇ ਤੁਹਾਨੂੰ। ਇਹ ਵੀ ਬਹੁਤ ਸੋਹਣਾ ਏਅਰਪੋਰਟ ਹੈ। ਅਤੇ ਹੁਣ ਆਪਾਂ ਜਾ ਰਹੇ ਹਾਂ ਡੋਮੈਸਟਿਕ ਟ੍ਰਾਂਸਫਰ, ਕਿਉਂਕਿ ਹੁਣ ਆਪਣੀ ਇੱਥੋਂ ਜਿਹੜੀ ਫਲੈਟ ਹੈ ਉਹ ਹੋਊਗੀ ਟ੍ਰਾਂਸਫਰ। ਅਤੇ ਬਾਕੀ ਜਿਹੜਾ ਆਪਣਾ ਅੰਡੇਮਾਨ ਤੋਂ ਲੈ ਕੇ ਚੇਨਈ ਦਾ ਸਫ਼ਰ ਸੀਗਾ ਬਹੁਤ ਸੋਹਣਾ ਸੀਗਾ, ਅਤੇ ਬਹੁਤ ਵਧੀਆ, ਨਾਲ ਦੇ ਜਿਹੜੇ ਆਪਣੇ ਨਾਲ ਬੈਠੇ ਸੀਗੇ ਬਹੁਤ ਵਧੀਆ ਬੰਦੇ ਸੀਗੇ, ਬਹੁਤ ਕੰਪਰੋਮਾਈਜ਼ ਕੀਤਾ ਉਹਨਾਂ ਨੇ ਸਾਡੇ ਨਾਲ, ਅਤੇ ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ। ਅਤੇ ਨਾਲ ਉਹਨਾਂ ਨੂੰ ਰਿਕੁਐਸਟ ਵੀ ਕੀਤੀ, ਅਤੇ ਉਹਨਾਂ ਨੇ ਵੀਡੀਓ ਬਣਾ ਕੇ ਵਧੀਆ ਜੀ ਆਪਾਂ ਨੂੰ ਤੁਹਾਨੂੰ ਦਿਖਾਈ ਆਪਾਂ ਬਦਲਾਂ ਦੀ। ਅਤੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਉੱਧਰ ਵਾਲੀ ਸਾਈਡ ਡੋਮੈਸਟਿਕ ਟ੍ਰਾਂਸਫਰ। ਅਤੇ ਤੁਸੀਂ ਇਹ ਦੇਖ ਸਕਦੇ ਹੋ ਕਿੰਨਾ ਸੋਹਣਾ ਇਹਨਾਂ ਨੇ ਇੱਕ ਪੁੱਲ ਜਿਹਾ ਬਣਾਇਆ ਹੋਇਆ, ਅਤੇ ਉਹਦੇ ਉੱਤੇ ਕਿੰਨੀ ਸੋਹਣੀ ਇਹਨਾਂ ਨੇ ਕਲਾਕਾਰੀ ਕੀਤੀ ਹੈ ਲੱਕੜ ਦੀ। ਅਤੇ ਇੱਕ ਤੁਸੀਂ ਦੇਖ ਸਕਦੇ ਹੋ ਕਿਸ਼ਤੀ ਜੀ, ਤੁਹਾਨੂੰ ਦੂਰ ਤੋਂ ਵਾਈਡ ਐਂਗਲ ਤੋਂ ਨਹੀਂ ਦਿਖਾਈ ਦੇ ਰਹੀ ਹੋਣੀ, ਆਪਾਂ ਕੋਲ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਇੱਕ ਛੋਟੀ ਜਿਹੀ ਇਹਨਾਂ ਨੇ ਕਿਸ਼ਤੀ ਬਣਾਈ ਹੈ ਨਾਓ, ਅਤੇ ਉਹਨੂੰ ਮਤਲਬ ਕਿ ਮਛੁਆਰੇ ਜਾਂ ਉਹਨੂੰ ਕਹਿ ਸਕਦੇ ਹਾਂ ਕੁਝ ਬਣਾ ਚਲਾ ਰਹੇ ਆ। ਅਤੇ ਬਹੁਤ ਜ਼ਿਆਦਾ ਸੋਹਣਾ ਵਿਊ ਹੈ ਇਹ, ਤੁਸੀਂ ਦੇਖ ਸਕਦੇ ਕਿੱਦਾਂ ਦੀ ਕਲਾਕਾਰੀ, ਮਤਲਬ ਕਿ ਕੋਈ ਕਲਾਕਾਰ ਹੋਣਾ ਸੋਹਣਾ ਜਿੰਨੇ ਇੰਨੀ ਵਧੀਆ ਨਾਵ ਬਣਾਈ ਆ। ਅਤੇ ਹੁਣ ਆਪਾਂ ਜਾ ਰਹੇ ਹਾਂ ਡੋਮੈਸਟਿਕ ਟ੍ਰਾਂਸਫਰ, ਅਤੇ ਇਹ ਆਪਣੇ ਥੱਲੇ ਪੌੜੀਆਂ ਹੁਣ ਇਲੈਕਟ੍ਰੋਨਿਕ, ਅਤੇ ਕੋਈ ਵਕਤ ਹੁੰਦਾ ਸੀਗਾ ਸੀਮਟ ਵਾਲੀਆਂ ਹੁੰਦੀਆਂ ਸੀਗੀਆਂ, ਅਤੇ ਅੱਜ ਦੇ ਟਾਈਮ 'ਚ ਇਲੈਕਟ੍ਰੋਨਿਕ, ਅਤੇ ਆਉਣੇ ਵਾਲੇ ਟਾਈਮ ਦੇ ਵਿੱਚ ਪਤਾ ਨਹੀਂ ਕੀ ਕੁਝ ਆ ਜਾਣਾ ਆ। ਟੈਕਨੋਲੋਜੀ ਦਿਨੋਂ ਦਿਨ ਵਧੀ ਜਾਂਦੀ ਹੈ ਮੇਰੇ ਵੀਰੋ। ਅਤੇ ਬਾਕੀ ਜਿਹੜਾ ਚੇਨਈ ਦਾ ਏਅਰਪੋਰਟ ਹੈ ਇਹ ਵੀ ਮੇਰੇ ਵੀਰੋ ਬਹੁਤ ਜ਼ਿਆਦਾ ਬੰਬ ਏਅਰਪੋਰਟ ਹੈ, ਅਤੇ ਦੇਖਣ ਯੋਗ ਹੈ, ਮਤਲਬ ਕਿ ਇਹ ਨਹੀਂ ਹੈਗਾ ਕਿ ਛੋਟਾ ਮੋਟਾ ਏਅਰਪੋਰਟ ਹੈ, ਬਹੁਤ ਸੋਹਣਾ ਅਤੇ ਵਧੀਆ ਏਅਰਪੋਰਟ ਹੈ। ਅਤੇ ਜਿਹੜਾ ਇੰਟਰਨੈਸ਼ਨਲ ਹੈ ਉਹ ਇਸ ਤੋਂ ਵੀ ਸੋਹਣਾ ਆ, ਮਤਲਬ ਇਹ ਜਿਹੜਾ ਏਅਰਪੋਰਟ ਹੈ ਦਿੱਲੀ ਨਾਲੋਂ ਮੈਨੂੰ ਸੋਹਣਾ ਏਅਰਪੋਰਟ ਲੱਗਿਆ, ਡੋਮੈਸਟਿਕ ਏਅਰਪੋਰਟ ਜਿਹੜਾ ਲੱਗਿਆ ਆ। ਅਤੇ ਬਾਕੀ ਜਿਹੜੇ ਚੇਨਈ ਦੇ ਲੋਕ ਨੇ ਉਹ ਵੀ ਵਧੀਆ ਲੋਕ ਨੇ, ਠੰਡੇ ਲੋਕ ਨੇ, ਠੰਡਾ ਸੁਭਾਅ ਇਹਨਾਂ ਦਾ ਇੱਥੇ ਦੇ ਬੰਦਿਆਂ ਦਾ। ਅਤੇ ਬਾਕੀ ਇੱਥੇ ਇੱਕ ਮੈਂ ਦੇਖੀ ਸੀਗੀ ਮੂਰਤੀ ਜੀ, ਮੈਂ ਤੁਹਾਨੂੰ ਦਿਖਾਉਂਦਾ ਹਾਂ। ਅਤੇ ਬਾਕੀ ਇੱਕ ਹੋਰ ਤੁਹਾਨੂੰ ਮੈਂ ਨੌਲੇਜ ਦੀ ਗੱਲ ਦੱਸਦਾ ਹਾਂ, ਜਿਹੜੇ ਬੰਦੇ ਮੇਰੇ ਨਾਲ ਜੁੜੇ ਹੋਏ ਆ ਬਲੋਗ 'ਚ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਦਾ ਪਤਾ ਲੱਗ ਜਾਣਾ ਚਾਹੀਦਾ। ਜੇ ਤੁਹਾਡੇ ਏਅਰਪੋਰਟ ਦੇ ਜਾਂਦੇ ਟਾਈਮ ਤੁਹਾਡਾ ਟ੍ਰਾਂਸਫਰ ਹੁੰਦਾ ਹੈ, ਤਾਂ ਤੁਹਾਡਾ ਸਮਾਨ ਤੁਹਾਨੂੰ ਜਿਹੜਾ ਤੁਹਾਡਾ ਏਅਰਪੋਰਟ ਲਾਸਟ ਏਅਰਪੋਰਟ ਹੈ ਉੱਥੇ ਹੀ ਮਿਲੂਗਾ, ਠੀਕ ਆ ਜੀ। ਇਹ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਮੂਰਤੀ ਹੈ, ਅਤੇ ਨਟਰਾਜ ਦੀ ਜਾਂ ਕੁਝ ਹੋਰ ਇਹਦਾ ਬਾਰੇ ਮੈਨੂੰ ਪਤਾ ਨਹੀਂ, ਜਿਸ ਕਿਸੇ ਨੂੰ ਪਤਾ ਆ ਉਹ ਕਮੈਂਟ 'ਚ ਦੱਸ ਸਕਦਾ ਆ। ਅਤੇ ਬਾਕੀ ਇਹ ਘੋੜੀ ਦੀ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਇੱਕ ਕਲਾਕ੍ਰਿਤੀ ਕੀਤੀ ਹੋਈ ਹੈ। ਆਪਾਂ ਹੁਣ ਪਹੁੰਚ ਚੁੱਕੇ ਹਾਂ ਮੇਰੇ ਵੀਰੋ ਚੇਨਈ, ਅਤੇ ਚੇਨਈ ਤੋਂ ਆਪਣਾ ਹੈਗੀ ਆ ਹੁਣ ਦੂਸਰੀ ਫਲੈਟ, ਠੀਕ ਆ ਜੀ। ਅਤੇ ਹੁਣ ਆਪਾਂ ਜਾ ਰਹੇ ਹਾਂ ਟ੍ਰਾਂਸਫਰ ਦੂਸਰੀ ਆਪਣਾ ਫਲਾਈਟ ਨੂੰ, ਅਤੇ ਉੱਥੇ ਆਪਣਾ ਹੈਗਾ ਸਟੇ ਕਮ ਸੇ ਕਮ 3 ਤੋਂ 4 ਘੰਟੇ ਦਾ। ਅਤੇ ਯਾਰ ਬਾਹਰ ਜਾਣ ਦਾ ਫਾਇਦਾ ਹੈ ਨਹੀਂ, ਕਿਉਂਕਿ ਏਅਰਪੋਰਟ ਤੋਂ ਜਿਹੜੀ ਮਾਰਕੀਟ ਹੈ ਬਹੁਤ ਦੂਰ ਹੈ, ਅਤੇ ਆਪਾਂ ਅੰਦਰ ਹੀ ਦੇਖ ਲੈਂਦੇ ਕੁਝ ਖਾ ਪੀ ਲੈਂਦੇ ਅੰਦਰ ਹੀ, ਅਤੇ ਫਿਰ ਚੱਲਦੇ ਹਾਂ ਅੰਦਰ ਵਾਲੀ ਸਾਈਡ ਤੋਂ ਬਾਹਰ ਵਾਲੀ ਸਾਈਡ ਨੂੰ, ਅਤੇ ਫਿਰ ਆਪਾਂ ਜਾਂਦੇ ਹਾਂ ਟ੍ਰਾਂਸਫਰ ਡੋਮੈਸਟਿਕ ਟ੍ਰਾਂਸਫਰ ਵਾਲੀ ਸਾਈਡ, ਅਤੇ ਫਿਰ ਮਿਲਦੇ ਹਾਂ ਉੱਥੇ ਜਾ ਕੇ। ਲਓ ਜੀ ਵੀਰੋ, ਆਪਾਂ ਪਹੁੰਚ ਚੁੱਕੇ ਹਾਂ ਡੋਮੈਸਟਿਕ ਟ੍ਰਾਂਸਫਰ, ਦੇਖ ਸਕਦੇ ਤੁਸੀਂ, ਠੀਕ ਹੈ ਜੀ।
ਤੇ ਇੱਥੋਂ ਟ੍ਰਾਂਸਫਰ ਹੋਣਾ ਹੈ ਆਪਣਾ ਦੂਸਰੀ ਫਲੈਟ 'ਤੇ। ਇਹ ਆ ਗਏ ਆਪਾਂ, ਹੁਣ ਚੱਲੀਏ ਆਪਾਂ ਅੰਦਰ। ਇੱਥੇ ਸਕਿਉਰਟੀ ਕਰਕੇ ਫੋਨ ਯੂਜ਼ ਨਹੀਂ ਕਰਨ ਦਿੰਦੇ ਕਈ ਵਾਰ, ਇਸ ਕਰਕੇ। ਲਓ ਜੀ, ਆਪਾਂ ਕਰਾ ਲਈ ਆਪਣੀ ਸਕਿਉਰਟੀ ਚੈਕਿੰਗ, ਅਤੇ ਹੁਣ ਆਪਾਂ ਖਾ ਪੀ ਕੇ ਆਉਂਦੇ ਹਾਂ, ਕੁਝ ਦੇਖਦੇ ਹਾਂ ਖਾਣ ਪੀਣ ਵਾਸਤੇ ਕੀ ਹੈਗਾ ਇੱਥੇ। ਚੱਲੀਏ ਚੱਲੀਏ, ਕੀ ਖਾਈਏ ਦੇਖਦੇ ਹਾਂ। ਅੰਦਰ ਸਾਹਮਣੇ ਹੈ ਕੁਛ, ਉਹਨਾਂ ਕੋਲ ਦੇਖਦੇ ਹਾਂ ਕੀ ਖਾਣ ਵਾਸਤੇ ਆ। ਬਰਗਰ ਬੁਰਗਰ ਦੇਖ ਲੈਂਦੇ ਹਾਂ ਕੁਛ। ਆਪਾਂ ਲਿੱਤੀ ਹੈ ਮੇਰੇ ਵੀਰੋ ਬਰਗਰ, ਵੈਜੀ ਬਰਗਰ ਅਤੇ ਕੋਕ। ਇਹ ਸਾਹਮਣੇ ਹੈਗਾ ਰੈਸਟੋਰੈਂਟ, ਅਤੇ ਮਹਿੰਗੇ ਬਹੁਤ ਹੈ, ਪਰ ਭੁੱਖ ਲੱਗੀ ਹੈ ਜਾਂ ਖਾਣਾ ਪੈਣਾ ਆ। ਠੀਕ ਹੈ ਜੀ, ਅਤੇ ਤੁਸੀਂ ਦੇਖ ਲਿਆ ਆ ਬਰਗਰ ਸਾਡਾ, ਅਤੇ ਸ਼ੋਪ ਵੀ ਦੇਖ ਲਈ ਹੈ, ਅਤੇ ਆਪਾਂ ਹੁਣ ਬਰਗਰ ਖਾਈਏ ਅਤੇ ਖਾ ਪੀ ਕੇ ਮਿਲਦੇ ਹਾਂ, ਕਿਉਂਕਿ ਯਾਰ ਇੰਨਾ ਵਕਤ ਹੈ ਨਹੀਂ ਹੈ, ਅਤੇ ਨਾਲ ਮੇਰਾ ਥੋੜ੍ਹਾ ਜਿਹਾ ਮਨ ਵੀ ਨਹੀਂ ਕਰ ਰਿਹਾ। ਮੇਰਾ ਜਿਹੜਾ ਧਿਆਨ ਹੈ ਘਰ ਵਾਲੀ ਸਾਈਡ ਜ਼ਿਆਦਾ ਆ, ਕਿ ਹਾਂ ਯਾਰ ਘਰ ਜਾਣਾ ਜਲਦੀ। ਠੀਕ ਹੈ ਜੀ, ਅਤੇ ਇੰਨੀ ਇੰਟਰਸਟ ਮਤਲਬ ਇੰਟਰਸਟ ਤਾਂ ਯਾਰ ਬਲੋਕ ਕੀ, ਬਸ ਮੈਂ ਇੱਕ ਮਤਲਬ ਕਿ ਇਨਫੋ ਕਰ ਰਿਹਾ ਕਿ ਮੈਂ ਜਾ ਰਿਹਾ ਹਾਂ, ਕਿਉਂਕਿ ਬਣਾਉਣਾ ਜ਼ਰੂਰੀ ਹੈ ਬਲੋਗ। ਠੀਕ ਹੈ ਜੀ, ਅਤੇ ਮਿਲਦੇ ਹਾਂ ਖਾ ਕੇ ਬਰਗਰ ਨੂੰ। ਠੀਕ ਹੈ ਜੀ, ਬਰਗਰ ਬਹੁਤ ਸਵਾਦ ਹੈ। ਰੁਪਈਏ ਵੀ ਲਏ ਇਹਨਾਂ ਨੇ 500 ਰੁਪਏ ਬਰਗਰ ਦੇ ਅਤੇ ਨਾਲ ਕੋਲਡ ਡਰਿੰਕ ਦੇ, ਕਿਉਂਕਿ ਏਅਰਪੋਰਟ ਵਿੱਚ ਮਹਿੰਗੀ ਆ, ਹਰ ਕੁਛ ਮਹਿੰਗਾ ਆ, ਪਰ ਮੈਂ ਖਾਧਾ ਵੀ ਕੁਛ ਨਹੀਂ ਹੈ ਸਵੇਰ ਦਾ, ਇਸ ਕਰਕੇ। ਭੁੱਖ ਜ਼ੋਰ ਕੇ ਲੱਗੀ ਸੀ, ਕਿ ਏਅਰਪੋਰਟ 'ਤੇ ਮਹਿੰਗਾ ਹੀ ਬਹੁਤ ਜ਼ਿਆਦਾ ਹੈ, ਕਿਉਂਕਿ ਇਹਨਾਂ ਨੂੰ ਵੀ ਟੈਕਸ ਦੇਣਾ ਪੈਂਦਾ ਇੱਥੇ ਦਾ, ਏਅਰਪੋਰਟ ਦਾ ਸ਼ੋਪ ਦਾ, ਇਸ ਕਰਕੇ। ਬਾਕੀ ਇੱਕ ਵਜ੍ਹਾ ਇਹ ਹੈ ਕਿ ਮੈਂ ਜਿਹੜਾ ਵਲੋਗ ਛੋਟਾ ਛੋਟਾ ਬਣਾ ਰਿਹਾ ਹਾਂ, ਕਿਉਂਕਿ ਨਾ ਆਪਣੇ ਫੋਨ ਦੀ ਬੈਟਰੀ ਲੋਅ ਹੈ, ਇਸ ਕਰਕੇ ਫੋਨ ਕਦੋਂ ਵੀ ਬੰਦ ਹੋ ਸਕਦਾ ਆ, ਕਿਉਂਕਿ ਮੈਂ ਚਾਰਜਰ ਲਿਆਉਣਾ ਭੁੱਲ ਗਿਆ ਆਪਣੀ ਡਾਟਾ ਕੇਬਲ ਜਿਹੜੀ ਐਪਲ ਵਾਲੀ ਹੈ। ਉਹ ਡਾਟਾ ਕੇਬਲ ਜਾ ਕੇ ਲਵਾਂਗੇ ਆਪਾਂ ਦਿੱਲੀ ਤੋਂ। ਅਤੇ ਮਿਲਦੇ ਹਾਂ ਖਾਣ ਤੋਂ ਬਾਅਦ ਯਾਰ। ਇਹ ਏਅਰਪੋਰਟ ਦੇ ਅੰਦਰ ਇੱਕ ਛੋਟੀ ਜਿਹੀ ਮਾਰਕੀਟ ਹੈ, ਤੁਸੀਂ ਇੱਥੋਂ ਖਰੀਦ ਸਕਦੇ ਹੋ
ਬਾਕੀ ਇੱਥੇ ਥੋੜ੍ਹਾ ਜਿਹਾ ਮਹਿੰਗਾ ਰੇਟ ਵੀ ਹੁੰਦਾ, ਕਈ ਵਾਰ ਕੀ ਆ ਏਅਰਪੋਰਟ ਚਾਰਜ ਵੀ ਲਾਇਆ ਜਾਂਦਾ ਆ। ਅਤੇ ਮੇਰੇ ਵੀਰੋ ਬਾਕੀ ਮੈਂ ਪ੍ਰੈਫਰ ਨਹੀਂ ਕਰਦਾ ਕਿ ਤੁਸੀਂ ਇੱਥੋਂ ਖਰੀਦੋ, ਪਰ ਇਹ ਕਿ ਜੇ ਤੁਹਾਡੇ ਕੋਲ ਥੋੜ੍ਹਾ ਪੈਸਾ ਧੇਲਾ ਹੈਗਾ ਆ ਤਾਂ ਤੁਸੀਂ ਲੈ ਸਕਦੇ ਹੋ, ਅਤੇ ਕੋਈ ਉਹ ਨਹੀਂ ਹੈਗੀ ਜ਼ਬਰਦਸਤੀ ਕਿ ਤੁਸੀਂ ਲਵੋ। ਅਤੇ ਬਾਕੀ ਸਮਾਨ ਵਧੀਆ ਆ, ਬ੍ਰੈਂਡ ਲੈਵਲ ਦੇ ਹਰ ਇੱਕ ਚੀਜ਼ ਦੇ ਸਮਾਨ ਹੈਗੇ ਇੱਥੇ, ਅਤੇ ਤੁਸੀਂ ਇੱਕ ਵਾਰ ਦੇਖ ਸਕਦੇ ਹੋ, ਬਾਕੀ ਆਈਡੀਆ ਲੈ ਸਕਦੇ ਹੋ ਜੇ ਤੁਹਾਨੂੰ ਤੁਹਾਡੀ ਜੇਬ ਖਰਚੇ ਦੇ ਹੈਗੇ ਕਾਬਲ ਤਾਂ ਤੁਸੀਂ ਲੈ ਸਕਦੇ ਹੋ, ਐਸੀ ਕੋਈ ਦਿੱਕਤ ਨਹੀਂ ਹੈ ਮੇਰੇ ਵੀਰੋ। ਆਪਾਂ ਆਪਣੇ 3 ਨੰਬਰ ਗੇਟ 'ਤੇ ਪਹੁੰਚ ਗਏ ਹਾਂ ਅਤੇ ਬੋਰਡਿੰਗ ਦਾ ਟਾਈਮ ਹੋਣ ਵਾਲਾ ਆਪਣਾ, ਅਤੇ 1735 'ਤੇ ਆਪਣਾ ਬੋਰਡਿੰਗ ਦਾ ਟਾਈਮ ਸਟਾਰਟ ਹੈ। ਇਸ ਟਾਈਮ 'ਤੇ ਹਾਲੇ ਬੈਂਗਲੋਰ ਵਾਲੀ ਦੀ ਚੱਲ ਰਹੀ ਹੈ ਬੋਰਡਿੰਗ, ਅਤੇ ਟਾਈਮ ਹੋਣ ਵਾਲਾ ਇਹਨਾਂ ਦਾ ਵੀ, ਉਸ ਤੋਂ ਬਾਅਦ ਆਪਣੀ ਬੋਰਡਿੰਗ ਹੋਊਗੀ ਸਟਾਰਟ। ਅਤੇ ਬਾਕੀ ਮਿਲਦੇ ਹਾਂ ਆਪਾਂ ਜਹਾਜ਼ ਦੇ ਵਿੱਚ ਜਾ ਕੇ। ਅਤੇ ਆਪਣੀ ਡਾਟਾ ਕੇਬਲ ਦਾ ਵੀ ਇੰਤਜ਼ਾਮ ਹੋ ਗਿਆ ਆ, ਪਹਿਲਾਂ ਨਹੀਂ ਸੀਗੀ ਆਪਣੇ ਕੋਲ ਡਾਟਾ ਕੇਬਲ, ਅਤੇ ਆਪਾਂ ਲੈ ਲਈ, ਸ਼ੋਪ ਹੈਗੀ ਇੱਥੇ ਇੱਕ, ਉੱਥੋਂ ਲਿੱਤੀ ਹੈ ਡਾਟਾ ਕੇਬਲ ਐਪਲ ਦੀ। ਅਤੇ ਬਾਕੀ ਠੀਕ ਆ, ਬਹੁਤ ਵਧੀਆ ਆ ਅੰਦਰ ਤੋਂ। ਆਪਣਾ ਚੇਨਈ ਦਾ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ, ਅਤੇ ਉਸ ਟਾਈਮ ਇੰਨਾ ਨਹੀਂ ਦਿਖਾ ਪਾਇਆ, ਅਤੇ ਹੁਣ ਆਪਾਂ ਦੂਸਰਾ ਫਲੋਰ ਵੀ ਆਪਾਂ ਦਿਖਾ ਤਾ, 3 ਨੰਬਰ ਵਾਲਾ ਵੀ, 1, 2, 3, 4, ਠੀਕ ਹੈ ਜੀ। ਅਤੇ ਬਹੁਤ ਵਧੀਆ ਆ, ਇੱਧਰ ਵਾਲੀ ਸਾਈਡ ਹਾਲੀ ਹਨੇਰਾ ਹੋ ਗਿਆ ਇਸ ਕਰਕੇ ਨਹੀਂ ਦਿਖਾਈ ਦੇ ਰਿਹਾ ਪਰਲੀ ਸਾਈਡ, ਅਤੇ ਦੇਖ ਸਕਦੇ ਦੁਨੀਆ ਬਹੁਤ ਜ਼ਿਆਦਾ ਇੱਥੇ ਬੈਠੀ ਹੋਈ ਹੈ। ਇੰਟਰਨੈਸ਼ਨਲ ਜਿਹੜਾ ਏਅਰਪੋਰਟ ਹੈ ਤੁਹਾਨੂੰ ਦਿਖਾਇਆ ਸੀਗਾ ਪਹਿਲੇ ਵੀਡੀਓ ਦੇ ਵਿੱਚ, ਉਹ ਪਰਲੀ ਸਾਈਡ ਹੈ, 800 ਮੀਟਰ ਇੱਥੋਂ, 800 ਕਿ 400 ਮੀਟਰ ਹੈ, ਠੀਕ ਹੈ ਜੀ। ਅਤੇ ਬਾਕੀ ਆਪਾਂ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਹਾਂ ਹੁਣ ਸਾਰਾ ਕੁਛ ਜੋ ਵੀ ਹੈ। ਇੱਕ ਇਹ ਸਾਡੇ ਲਾਗੇ ਬ੍ਰੈਂਡ ਇੱਕ ਬੀਫਾ ਆਯੁਰਵੈਦਿਕ, ਇਹਨਾਂ ਦਾ ਮੈਂ ਪਰਫਿਊਮ ਚੈੱਕ ਕੀਤਾ ਸੀਗਾ, ਬਹੁਤ ਜ਼ਿਆਦਾ ਇੱਕ ਸੋਹਣਾ, ਅਤੇ ਵਾਈਬ ਬੜੀ ਵਧੀਆ, ਇਹਨਾਂ ਦੀ ਸਮੈਲ ਬਹੁਤ ਵਧੀਆ ਸੀਗੀ। ਅਤੇ ਆਪਾਂ ਇੱਕ ਖਰੀਦਿਆ ਸੀਗਾ ਇਹਨਾਂ ਕੋਲੋਂ, ਅਤੇ ਸਮੈਲ ਬਹੁਤ ਵਧੀਆ ਇਹਨਾਂ ਦੀ, ਮਤਲਬ ਕਿ ਖੁਸ਼ਬੂ ਬਹੁਤ ਸੋਹਣੀ ਹੈ ਇਹਨਾਂ ਦੇ ਪਰਫਿਊਮ ਦੀ। ਅਤੇ ਤੁਸੀਂ ਵੀ ਐਮਾਜੋਨ ਤੋਂ ਵੀ ਮੰਗਵਾ ਸਕਦੇ, ਐਮਾਜੋਨ 'ਤੇ ਵੀ ਇਹਨਾਂ ਦਾ ਹੈਗਾ ਆ ਬ੍ਰੈਂਡ ਦਾ, ਐਮਾਜੋਨ ਹੋ ਗਿਆ, ਹੋਰ ਵੀ ਕਈ ਬ੍ਰੈਂਡ ਹੈਗੇ ਆ ਜਿਹੜੇ ਫਲਿੱਪਕਾਰਟ ਹੋ ਗਿਆ, ਇਹਨਾਂ ਦੇ ਉੱਤੇ ਵੀ ਇਹਨਾਂ ਦੇ ਪ੍ਰੋਡਕਟ ਸੇਲ ਹੁੰਦੇ ਆ, ਠੀਕ ਆ ਜੀ। ਇਹ ਮਤਲਬ ਕਿ ਐਡਵਰਟਾਈਜ਼ਮੈਂਟ ਨਹੀਂ ਇਹਨਾਂ ਦੀ, ਕਿਉਂਕਿ ਮੈਨੂੰ ਇਹਨਾਂ ਦਾ ਪ੍ਰੋਡਕਟ ਵਧੀਆ ਲੱਗਿਆ ਇਸ ਕਰਕੇ, ਠੀਕ ਆ ਜੀ। ਅਤੇ ਆਪਾਂ ਹੁਣ ਮਿਲਦੇ ਹਾਂ ਤੁਹਾਨੂੰ ਜਾ ਕੇ ਆਪਣੇ ਜਹਾਜ਼ ਦੇ ਅੰਦਰ, ਅਤੇ ਹਨੇਰਾ ਪੈ ਚੁੱਕਿਆ ਇਸ ਟਾਈਮ ਦੇ ਵਿੱਚ, ਅਤੇ ਠੀਕ ਆ ਜੀ, ਮਿਲਦੇ ਹਾਂ ਹੁਣ ਅੱਗੇ ਜਾ ਕੇ। ਥੋੜ੍ਹੀ ਜਿਹੀ ਲੱਗੀ ਹੈ ਮੇਰੇ ਵੀਰੋ ਭੁੱਖ, ਅਤੇ ਇੱਥੇ ਪੀਜ਼ਾ ਹੱਟ ਵੀ ਹੈਗਾ ਆ, ਅਤੇ ਦੇਖਦੇ ਹਾਂ ਜੇ ਆਪਣੇ ਬੋਰਡਿੰਗ ਪਾਸ ਤੋਂ ਪਹਿਲਾਂ ਪੀਜ਼ਾ ਮਿਲ ਜਾਵੇ ਤਾਂ, ਠੀਕ ਹੈ ਜੀ, ਦੇਖਦੇ ਹਾਂ ਕੀ ਹਿਸਾਬ ਹੈ, ਪੀਜ਼ਾ ਮਿਲਦਾ ਕਿ ਨਹੀਂ ਮਿਲਦਾ ਆਪਾਂ ਨੂੰ ਇੱਥੇ ਪੀਜ਼ਾ ਹੱਟ 'ਤੇ। ਦਿਖਾਉਂਦਾ ਤੁਹਾਨੂੰ ਫਰੰਟ ਤੋਂ, ਦੇਖੋ ਕਿੰਨੀ ਭੀੜ ਲੱਗੀ ਇੱਥੇ, ਠੀਕ ਆ ਜੀ, ਦੁਨੀਆ ਭਰ ਦੀ ਭੀੜ ਲੱਗੀ ਹੈ। ਅਤੇ ਪੀਜ਼ਾ ਹੱਟ ਕਿੱਥੇ ਹੈ ਮੇਰੇ ਵੀਰੋ, ਇੱਧਰ ਹੈ, ਕੀ ਖਾਈਏ, ਪੀਜ਼ਾ ਜਾਂ ਮੋਮੋ, ਆਪਾਂ ਨੂੰ ਲੱਗੀ ਸੀਗੀ ਭੁੱਖ, ਅਤੇ ਆਪਾਂ ਫਿਰ ਪੀਜ਼ਾ ਹੱਟ 'ਤੇ ਲਿੱਤਾ ਨਹੀਂ, ਫਿਰ ਆਪਾਂ ਵਾਓ ਮੋਮੋਜ਼ ਦੇ ਲੈ ਲਏ ਮੋਮੋ, ਅਤੇ ਨਾਲ ਇੱਕ ਕੋਲਡ ਡਰਿੰਕ ਲੈ ਲਈ ਆ, ਕਿਉਂਕਿ ਰਾਤ ਨੂੰ ਤਾਂ ਭੁੱਖ ਲੱਗਣੀ, ਰੋਟੀ ਕੇ ਖਾਵਾਂਗੇ, ਰੋਟੀ ਮਿਲਣੀ ਨਹੀਂ ਉਸ ਟਾਈਮ 'ਤੇ। ਅਤੇ ਇੱਕ ਸਪਰਾਈਟ ਲਿੱਤੀ, ਇੱਕ ਮੋਮੋ ਲੈ ਲਿਆ ਆਪਾਂ, ਠੀਕ ਆ ਜੀ। ਅਤੇ ਇਹ ਆਪਾਂ ਏਅਰ, ਕਿਉਂਕਿ ਜਿਹੜਾ ਇੱਕ ਗੱਲ ਇਹ ਹੈ ਕਿ ਜੋ ਮੰਨ ਕੇ ਚਲੋ ਆਪਾਂ ਲੈਂਦੇ ਹਾਂ ਨਾ ਏਅਰਪੋਰਟ ਦੇ ਅੰਦਰੋਂ, ਅਤੇ ਉਹ ਆਪਾਂ ਫਲਾਈਟ 'ਚ ਲੈ ਕੇ ਜਾ ਸਕਦੇ ਹਾਂ, ਇਹ ਅਲਾਊਡ ਹੁੰਦਾ ਆ, ਸਾਨੂੰ ਲੈ ਕੇ ਜਾ ਸਕਦੇ ਹਾਂ, ਠੀਕ ਆ ਜੀ। ਅਤੇ ਇਹ ਨਹੀਂ ਕਦੇ ਸੋਚਣਾ ਕਿ ਹਾਂ ਵੀ ਆਪਣਾ ਅਲਾਊਡ ਨਹੀਂ ਹੋਊਗਾ, ਅਲਾਊਡ ਹੁੰਦਾ ਆ, ਤੁਸੀਂ ਲੈ ਕੇ ਜਾ ਸਕਦੇ ਹੋ। ਜਿਹੜੇ ਬੰਦੇ ਨੂੰ ਨਹੀਂ ਪਤਾ, ਉਹ ਬੰਦੇ ਨੂੰ ਮਤਲਬ ਕਿ ਇੱਕ ਇਨਫੋਰਮੇਸ਼ਨ ਮੇਰੇ ਵੱਲੋਂ ਕਿ ਜਿਹੜਾ ਬੰਦਾ ਏਅਰਪੋਰਟ ਤੋਂ ਕੁਝ ਖਾਣੇ ਵਾਲਾ ਲੈਂਦਾ ਆ ਤਾਂ ਉਹ ਫਲਾਈਟ ਦੇ ਅੰਦਰ ਲੈ ਕੇ ਜਾ ਸਕਦਾ ਆ। ਬਸ ਹੁਣ ਆਪਣਾ ਬੋਰਡਿੰਗ ਪਾਸ ਸਟਾਰਟ ਹੋਣ ਵਾਲਾ, ਦੇਖੋ ਲਿਖਿਆ ਆ ਦਿੱਲੀ, ਕਲੀਅਰ ਨਹੀਂ ਆ ਰਿਹਾ ਇਸ ਕਰਕੇ, ਦਿੱਲੀ ਦੀ ਬੋਰਡਿੰਗ ਪਾਸ ਸਟਾਰਟ ਹੋਣ ਵਾਲੀ ਹੈ, ਠੀਕ ਆ ਜੀ। ਅਤੇ ਇਹ ਆਪਣੇ ਮੋਮੋ ਹੈਗੇ ਆ, ਅਤੇ ਉੱਥੇ ਜਾ ਕੇ ਖਾਵਾਂਗੇ, ਠੀਕ ਆ ਜੀ, ਮਿਲਦੇ ਹਾਂ ਫਲਾਈਟ 'ਤੇ ਜਾ ਕੇ ਤੁਹਾਨੂੰ।
लो जी भीरो हूँ आप चलने चेन्नई नू भी अलविदा। तो हूँ अपनी फ्लैट हैगी है चेन्नई तो न्यू दिल्ली की, तो ये सानू हूँ 11 बजे रात दे लाऊगी। तो अद्धे राह मेरे हिसाब से सो के जाना पेगा क्योंकि थोड़ी नींद पूरी करनी भी जरूरी है क्योंकि फिर उस तो बाद अपनी ट्रेन का सफ़र हैगा आ। तो वैसे तो शायद अपनी सवेरे है वंदे भारत, बाकी नींद पूरी करनी जरूरी है। तो खाण पीन वास्ते आप लै ले वाओ मोमोज के मोमो पनीर मोमो, तो वधिया इन्हों का मतलब कि प्रोडक्ट बहुत वधिया इन्हों के वाओ मोमो के भी। तो जरा एक बार मतलब तुम खा के चैक करने चाहिए, हर एक चीज़ का अलग अलग टेस्ट होंगे आ। तो इन्हों मैं वाओ मोमोज खाधे से अपना दिल्ली, तो हूँ चलती आप अंदर। तो ये मेरे वीरो अंदर तो चिल मूड हो गई है, ठंडा मौसम पूरा एन ए सी ने किया हो। तो हूँ आप अपनी सीट पर पहुँच के फिर गल बात करते हैं थोड़े नाल, ठीक है जी। बाकी इतने भी मेरे वीरो अपनी जी सीट हैगी है वह शीशे को नहीं हैगी, बारी को नहीं हैगी, खिड़की के कोल। तो बाकी तीजे नंबर से ना सैकेंड नंबर से सीट हैगी अपनी। तो बाहर से देखो जहाज लगे हुए लाइनअप हुए हुए हैं। तो ये अपने वाओ मोमो का पैकेट इन आप थले धर देंगे, बाद में जो जहाज तुरूगा उडूगा फिर आप लै लवेंगे खा लवेंगे। तो लाइटा बंद हो गई मेरे वीरो, तो हूँ तुहानू बाहर का व्यू दिखाने एक बार। जरा बाहर का माहौल चाल है मेरे वीरो बहुत ज़्यादा बंब तो सोहना, तो पूरा चेन्नई लाइटा नाल पूरा जगमग जगमग होया पै। तो ये भाई जरा अपने नाल सीगा इहदी थोड़ी हैल्प दे नाल आपां इह जिहड़ी वीडियो शूट कर रहे हैं। तो ये भाई हैगा आ सॉफ्टवेयर इंजीनियर, तो इहदा भाई सुनील सुनील हैगा इहदा नाम। तो इहदा बहुत बहुत धन्यवाद, भाई ने अपना चैनल भी सबसक्राइब कर लिया आ। तो आपां तुहानूं दिखा रहे हैं देखो उहदी सफाई, भाई की मेहनत है क्योंकि उह बंदे ने साडा फोन फड़िया आ, तो इस करके अपना ये जरा व्यू है तुहानूं दिखा रहे हैं। अपना बदल देख सकते हो काले रंग के, काले बदलों के बीच चेन्नई दिखाई दे रहा है। जी भीरो जहाज ने पूरे टाइम तो सानू लाता आ 11 बजे, तो 11:10-11:20 हो गए क्योंकि जरा बस ने बहुत टाइम लाया अपना, तो चलो स्किप करते बिचों वीडियो पर बहुत टाइम लाया जहाज बस वाले ने, जहाज पूरे टाइम तो आ गया 11 बजे। तो बाकी हूँ जिदा मैं तुम्हें कहा सीगा कि जे थोड़े टिकट दे विच स्टे हुंदा आ ते तुसीं समान जिहड़ा तुहाडा लास्ट अपना एयरपोर्ट हैगा आ जिथे असीं उतरना आ उत्थे ही तुहानूं समान मिलेगा, स्टे वाली जगह ते समान नहीं मिलेगा। तो बाकी अपना 5 नंबर मिलिया आ उत्थे जाके अपना समान लै लैने आ, जाके अपना कनैक्ट कर लैने आ। तो बाकी आ गया मेरे वीरो 5 नंबर,
ਇੱਥੇ ਹੀ ਆਪਣੇ ਸਮਾਨ ਮਿਲਣਾ ਆ ਸ਼ਾਇਦ ਆਪਣਾ ਚੱਲ ਗਿਆ ਆਪਣਾ ਜਿਹੜਾ ਆ ਅੰਡੇਮਾਨ ਜਿਹੜਾ ਚੇਨਈ ਵਾਲਾ ਲੈਗੇਜ ਉਹ ਲੱਗਦਾ ਮੇਰੇ ਵੀਰੋ ਆਪਣਾ ਬੈਗ ਪਹਿਲਿਆਂ 'ਚ ਹੀ ਤੁਰੀ ਫਿਰਦਾ ਕਿਉਂਕਿ ਆਪਣਾ ਸਮਾਨ ਪਹਿਲਾਂ ਹੀ ਲੋਡ ਹੋਇਆ ਸੀਗਾ ਇਸ ਕਰਕੇ ਇਹ ਲੱਗਦਾ ਆਪਣਾ ਹੀ ਬੈਗ ਆ ਰਿਹਾ ਮੇਰੇ ਹਿਸਾਬ ਨਾਲ ਸਹੀ ਹੈ ਮੇਰੇ ਵੀਰੋ ਆਪਣਾ ਹੀ ਹੈ ਅਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਵਾਲੀ ਸਾਈਡ ਨੂੰ ਸਤਿ ਸ਼੍ਰੀ ਅਕਾਲ ਜੀ ਅਤੇ ਆਪਾਂ ਪਹੁੰਚ ਚੁੱਕੇ ਹਾਂ ਮੇਰੇ ਵੀਰੋ ਦਿੱਲੀ ਅਤੇ ਹੁਣ ਵਲੋਗ ਦੀ ਆਪਾਂ ਐਂਡਿੰਗ ਇੱਥੇ ਹੀ ਕਰਨੇ ਹਾਂ ਕਿਉਂਕਿ ਰਾਤ ਹੋ ਗਈ ਹੈ ਅਤੇ ਆਪਾਂ ਟ੍ਰੇਨ 'ਤੇ ਜਾਣਾ ਆ ਅਤੇ ਹੋ ਸਕਿਆ ਤਾਂ ਸੈਕਿੰਡ ਪਾਰਟ 'ਚ ਟ੍ਰੇਨ ਦਾ ਦਿਖਾਵਾਂਗਾ ਤੁਹਾਨੂੰ ਟ੍ਰੇਨ ਬਾਰੇ ਬੰਦੇ ਭਾਰਤ ਜਿੱਦਾਂ ਟ੍ਰੇਨ ਦਾ ਰਿਵਿਊ ਦੇਵਾਂਗੇ ਤੁਹਾਨੂੰ ਪਰ ਹੁਣ ਲਈ ਆਪਾਂ ਵਲੋਗ ਨੂੰ ਇੱਥੇ ਐਂਡ ਕਰਦੇ ਹਾਂ ਕਿਉਂਕਿ ਵਲੋਗ ਸਾਡਾ ਬਹੁਤ ਲੰਬਾ ਹੋ ਜਾਣਾ ਆ ਠੀਕ ਆ ਜੀ ਅਤੇ ਸਫ਼ਰ ਆਪਣਾ ਵਧੀਆ ਰਿਹਾ ਆ ਸਫ਼ਰ ਠੀਕ ਸੀਗਾ ਪਰ ਜਿਹੜਾ ਸਟੇਅ ਸੀਗਾ ਉਹ ਜ਼ਿਆਦਾ ਲੰਬਾ ਸੀਗਾ 6 ਘੰਟੇ ਦਾ ਸਟੇਅ ਸੀਗਾ ਸਾਡਾ ਚੇਨਈ ਦਾ ਇਸ ਕਰਕੇ ਥੋੜ੍ਹਾ ਜਿਹਾ ਟਾਈਮ ਕੱਢਣਾ ਔਖਾ ਹੋ ਗਿਆ ਅਤੇ ਜੇ ਆਪਣਾ ਇਹ ਛੋਟਾ ਜਿਹਾ ਵਲੋਗ ਵਧੀਆ ਲੱਗਦਾ ਤਾਂ ਲਾਈਕ ਕਮੈਂਟ ਸ਼ੇਅਰ ਕਰਿਓ ਅਤੇ ਉਮੀਦ ਹੈ ਕਿ ਅੰਡੇਮਾਨ ਦੀ ਤੁਹਾਨੂੰ ਸੀਰੀਜ਼ ਵਧੀਆ ਲੱਗੀ ਹੋਣੀ ਹੈ ਠੀਕ ਆ ਜੀ ਅਤੇ ਜਿਹੜਾ ਆਪਣਾ ਅੱਧ ਵਿਚਾਲੇ ਛੱਡ ਕੇ ਗਏ ਹਾਂ ਸਫ਼ਰ ਨੂੰ ਉਹਨੂੰ ਆਪਾਂ ਆ ਕੇ ਪੂਰਾ ਕਰਾਂਗੇ ਦੁਬਾਰਾ ਤੋਂ ਇੱਕ ਹੋਰ ਕਿਆ ਕਹਿੰਦੇ ਆ ਇੱਕ ਵਾਰ ਦੁਬਾਰਾ ਜਾਵਾਂਗੇ ਜਰਨੀ 'ਤੇ ਫਿਰ ਅੰਡੇਮਾਨ ਨਿਕੋਬਾਰ ਅਤੇ ਤੁਹਾਨੂੰ ਪੱਕਾ ਦਿਖਾਵਾਂਗੇ ਅੰਡੇਮਾਨ ਨਿਕੋਬਾਰ ਦਾ ਫਿਰ ਸਫ਼ਰ ਅਤੇ ਨਾਲ ਉੱਥੇ ਦੇ ਪਲੇਸ ਅਤੇ ਹੁਣ ਲਈ ਸਾਰਿਆਂ ਨੂੰ ਮੇਰੇ ਵੀਰਾਂ ਨੂੰ ਅਲਵਿਦਾ ਅਤੇ ਦਿੱਲੀ ਦਾ ਮੈਂ ਬਾਹਰ ਦਾ ਤੁਹਾਨੂੰ ਦਿਖਾ ਦਿੰਦਾ ਵਿਊ ਜਿੱਥੇ ਆਪਾਂ ਖੜ੍ਹੇ ਹਾਂ ਅਤੇ ਮੇਰੇ ਵੀਰੋ ਚੰਗਾ ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮਿਲਦੇ ਹਾਂ ਅਗਲੇ ਵਲੋਗ 'ਚ।